गेम शो नमस्ते सत श्री अकाल आदाब के मनाशन प्यारे दोस्तों प्यारे दर्शकों जस टीवी दे उत्ते तुसी वेखना शुरू कर चुके हो जस कैमरे दी नज़र जो कि मैं दीपक तिमान हर सोमवार नूं शाम नूं 7 बजे तुहाडे सामने लैके हाजिर होना हैगा और इहदे विच असीं राह बगाहे इधर उधर डिस्ट्रिक्ट किसी भी स्टेट दे विच की हो रहा साडी कम्यूनिटी दे अंदर तुहाडे नाल सांझ पाने हैगे आ पर अज दीआं स्टोरीआं दे विच आपां तुहानूं सब तों लैके चलांगे ईस्ट कोस्ट नहीं बेस्ट कोस्ट कैलीफोर्निया कैलीफोर्निया तो साडा स्टूडियो है उत्थे लैथरॉप दे विच और जगतार सिंह जग्गी तुहाडे हरमन उत्थे हैगे आ तां उहनां वल्लों इक स्टोरी साडे कोल आई हैगी आ पहली गल तो है कि जो मान लो तुम कैलीफोर्निया जाना तो उडारी मारनी पैनी है बाई एयर ठीक है बाई कार तो थोड़ा बहुत लंबा रास्ता पै जाता बहुत बारी सानू आने जाने का मौका मिले बाई कार तो उडारियों की गल अज इस कहानी दे विच इस स्टोरी दे विच आएगी शुक्रवार फ्रिजनो दे नॉर्थ पॉइंट ईवेंट सेंटर विखे स्थानिक गदरी बाबिया नू समर्पित संस्था इंडो यूएसए हैरीटेज वालों साधु सिंह संघा उन्हां दा एक नावल जिहदा नाम है तिड़क दी हवेली अते इस दे नाल ही रणजीत गिल दा पलेठा कवि संग्रह उडारियां मैं उडारियां दी गल कीती सी लोक अर्पण होईयां इह दो किताबां समागम उग्गे कारोबारी चरणजीत सिंह बाठ वल्लों स्पोंसर कीता गया सीगा इस मौके पंजाबी सहज सभा कैलीफोर्निया दे मैंबर उचेचे तौर ते खास तौर पर जिहड़े कि सैक्रामेंटो तो भी उत्थे पहुँचे हैगे आ इस कहानी दे विच सैक्रामेंटो का जिक्र भी होएगा कि उडारियां दी गल सैक्रामेंटो तो ही किदा शुरू होई और इस मौके पर जो मेन गैस सीगे डॉक्टर प्रिथीपाल सिंह सोही अते प्रोफेसर हरिंदर कौर सोही सरी कनेडा तो घुंड चुकाई समारोह में शामिल होने लई खास सद्दे ते उत्थे पहुँचे सीगे उत्थे पहुँचे हुए जिहड़े बुलारे सन उन्हां विच हरनाम सिंह डॉक्टर अर्जन सिंह जोशन गुरदीप सिंह अनखी शायर हरजिंदर कंग शायर दिलनिजर मनरीत कौर प्रधान पंजाबी साहित्य सभा कैलीफोर्निया हाकम सिंह ढिल्लों बबला मलूका गुरजतेंद्र सिंह रंधावा गुलिंदर गिल अते होर बहुत सारे पतवंत सज्जन आए सीगे रणजीत गिल ने दस्या कि किस तरीका उन्होंने यार दोस्त सैक्रामेंटो तो जिहड़े सीगे उन्हां नूं कहना वा हल्लाशेरी देंदे होंदे सीगे उन्होंने इत्थे तक भी कहता कि जे जिहड़ियां हुण तूं इह कवितावां लिखियां हैगियां इन्हां दी किताब नहीं छापी ना तां अमरीका मुड़ के ना आए असीं कनेडा इकट्ठे होणा लुधियाणे इकट्ठे होणा जदों भी इकट्ठे होणा सैक्रामेंटो इकट्ठे होणा इन्हां ने कहना भाई कुछ ला ते कुदरती लिखदा रहिंदा सीगा कॉलेज वेले तों लिखण लग गिया सीगा कदे नहीं सी सोचा कि इहनूं इकट्ठा करके कदे कोई किताब भी बणूगी ते फिर इन्हां ने 3 साल ਮੇਰੇ ਭੁਜਾ ਮਾਰੀਆਂ ਵੀ ਤੂੰ ਸਾਨੂੰ ਇਹ ਸਾਰਾ ਕੁਛ ਅਸੀਂ ਛਪਾਉਣਾ ਤੇ ਉਹਦੇ ਨਾਲ ਹੀ ਵੱਡਾ ਯੋਗਦਾਨ ਨੀਤੇ ਬਾਈ ਦਾ ਬਾਅਦ ਮੀਡੀਆ ਜਾਣ ਲੱਗਿਆ ਮੈਨੂੰ ਕਹਿੰਦਾ ਜੇ ਇਸ ਵਾਰ ਕਿਤਾਬ ਨਾ ਛਪਾ ਕੇ ਆਇਆ ਤਾਂ ਅਮਰੀਕਾ ਨਾ ਆਈ ਢਿੰਦੀ ਹਵੇਲੀ ਦਾ ਮਾਹੌਲ ਕਿਹੋ ਜਿਹਾ ਗਰਦਾ ਉੱਡ ਰਿਹਾ ਫਿਰ ਹਵੇਲੀ ਉਸਰ ਰਹੀ ਆ ਉਦੋਂ ਕਿਵੇਂ ਲੋਕ ਖੜੇ ਦੇਖ ਰਹੇ ਆ ਵੀ ਹਵੇਲੀ ਦਾ ਕੀ ਬਣ ਗਿਆ ਕਿਹੜੀ ਪੱਧਰ ਤੋਂ ਕਿੱਥੇ ਪਹੁੰਚ ਗਈ ਆ ਇਸੇ ਤਰ੍ਹਾਂ ਕਦੇ ਖੁਸ਼ੀ ਵਾਲਾ ਮਾਹੌਲ ਕਦੇ ਨਿਰਾਸ਼ ਵਾਤਾਵਰਨ ਕਦੇ ਥੋੜਾ ਜਿਹਾ ਖਾਮੋਸ਼ ਜਿਹਾ ਵਾਤਾਵਰਨ ਇਹਨਾਂ ਨੇ ਇਸ ਨਾਵਲ ਦੇ ਵਿੱਚ ਕ੍ਰੀਏਟ ਕੀਤਾ ਇਸ ਫੰਕਸ਼ਨ ਦੇ ਵਿੱਚ ਮੈਨੂੰ ਬੁਲਾਉਣਾ ਮੇਰੀ ਧਰਮਪਤਨੀ ਪ੍ਰੋਫੈਸਰ ਹਰਿੰਦਰ ਸੋਹੀ ਇਹਨਾਂ ਨੂੰ ਬੁਲਾਉਣਾ ਅਸੀਂ ਦੋਨੇ ਜਾਣੇ ਮਾਣ ਮਹਿਸੂਸ ਕਰਦੇ ਹਾਂ ਕਿ ਅਮਰੀਕਾ ਦੀ ਬਹੁਤ ਹੀ ਵਧੀਆ ਧਰਤੀ ਕੈਲੀਫੋਰਨੀਆ ਕੈਲੀਫੋਰਨੀਆ ਦੀ ਸੈਂਟਰਲ ਵੈਲੀ ਦੇ ਵਿੱਚ ਤੁਸੀਂ ਜੋ ਲੋਕ ਰਹਿ ਰਹੇ ਹੋ ਤੁਸੀਂ ਬਹੁਤ ਮਹਾਨ ਹੋ ਕਾਨਫਰੰਸ ਦੀ ਕੈਨੇਡਾ ਗਿਆ ਔਰ ਮੈਨੂੰ ਯਾਦ ਹੈ ਇਹਨਾਂ ਦੇ ਪੇਪਰ ਕਿਉਂਕਿ ਉਹਦੇ ਵਿੱਚ ਬੜੇ ਤਰਕ ਨਾਲ ਇਹਨਾਂ ਨੇ ਗੱਲਬਾਤ ਕੀਤੀ ਸੀ ਜੇ ਸੀ ਵਿਸ਼ੇ ਦੀ ਕੀਤੀ ਸੀ ਸੋ ਇੱਥੋਂ ਪਤਾ ਲੱਗ ਜਾਂਦਾ ਹੈ ਕਿ ਕਿਸ ਬੰਦੇ ਦਾ ਕਿਸ ਤਰ੍ਹਾਂ ਦਾ ਅਧਿਐਨ ਹੈ ਕਰਮਨ ਜਿਹੜੀ ਲਾਇਬ੍ਰੇਰੀ ਆ ਉਹਦੇ ਵਿੱਚ ਜਗਜੀਤ ਸਿੰਘ ਠਿੰਦ ਨੇ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਆਪਣੀ ਜੇਬ ਚੋਂ ਖਰਚ ਕਰਕੇ ਇੱਕ ਇਹੋ ਜਿਹੀ ਲਾਇਬ੍ਰੇਰੀ ਬਣਾਈ ਆ ਜਿਹੜੀ ਅਮਰੀਕਾ ਚ ਘੱਟੋ ਘੱਟ ਮਿਸਾਲ ਆ ਪਰ ਜਿਹੜੀਆਂ ਕਿਤਾਬਾਂ ਸੋ ਬੜਾ ਦਿਲ ਕਰਦਾ ਹੈ ਇਹ ਸਾਡੇ ਲਈ ਵੀ ਚੈਲੰਜ ਹੈ ਕਿਉਂਕਿ ਸਾਨੂੰ ਵੀ ਇੰਨੀ ਤੇਜ਼ ਰਫਤਾਰ ਜ਼ਿੰਦਗੀ ਦੇ ਵਿੱਚ ਇੱਥੇ ਆ ਕੇ ਬਿਲਕੁਲ ਜਿਹੜਾ ਪੜ੍ਹਨ ਦਾ ਜਿਹੜਾ ਆਪਣਾ ਸੁਭਾਅ ਹੈ ਤੇ ਬੜੀ ਜ਼ਿੰਦਗੀ ਦੇ ਵਿੱਚ ਤੇਜ਼ੀ ਆਪਾਂ ਲੈ ਆਉਂਦੀ ਹੈ ਇੱਥੇ ਆ ਕੇ ਤੇ ਉਹ ਜ਼ਿੰਦਗੀ ਦੇ ਵਿੱਚ ਠਹਿਰਾਅ ਹੋਣਾ ਤੇ ਉਹ ਕਿਤਾਬਾਂ ਨੂੰ ਪੜ੍ਹ ਕੇ ਜਾ ਸਕਦਾ ਸੋ ਬੜੇ
ਆਪਾਂ ਨੂੰ ਇਸ ਪਾਸੇ ਜਰੂਰ ਧਿਆਨ ਦੇਣਾ ਚਾਹੀਦਾ। ਭਲੇ ਤੋਂ ਭਲੇ ਬੰਦੇ ਵੀ ਬਹੁਤ ਨੇ ਤੇ ਤਰ੍ਹਾਂ ਤਰ੍ਹਾਂ ਦੇ ਭੈੜ ਵਾਲਿਆਂ ਦਾ ਵੀ ਅੰਤ ਨਹੀਂ। ਦੋਸਤੋ ਅੱਜ ਨੌਰਥ ਪੁਆਇੰਟ ਈਵਨ ਸੈਂਟਰ ਕਰੀ ਹਾਊਸ ਦੇ ਵਿੱਚ ਫਿਰਜ ਨੂੰ ਸਾਡੀ ਗਜ਼ਰੀ ਬਾਬਿਆਂ ਨੂੰ ਸਮਰਪਿਤ ਜਥੇਬੰਦੀ ਇੰਡੋ ਯੂਐਸ ਹੈਰੀਟੇਜ ਵੱਲੋਂ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਮੇਰਾ ਪਹਿਲਾ ਪ੍ਰੇਠਾ ਕਾਮ ਸੰਗ੍ਰਹਿ ਰਿਲੀਜ਼ ਕੀਤਾ ਗਿਆ ਤੇ ਸਾਧੂ ਸਿੰਘ ਸੰਘਾ ਸਾਡੇ ਫਾਊਂਡਰ ਮੈਂਬਰ ਨੇ ਸਾਡੇ ਜਥੇਬੰਦੀ ਦੇ, ਉਹਨਾਂ ਨੇ ਇੱਕ ਨਾਵਲ ਲਿਖਿਆ ਬਹੁਤ ਸੋਹਣਾ ਤਿੜਕਦੀ ਹਵੇਲੀ, ਉਹ ਵੀ ਅੱਜ ਇੱਥੇ ਰਿਲੀਜ਼ ਕੀਤਾ ਗਿਆ, ਉਹਦੀ ਘੁੰਡ ਚੁਕਾਈ ਕੀਤੀ ਗਈ। ਇੱਕ ਤਾਂ ਮੇਰਾ ਨਾਵਲ ਹੈ ਤਿੜਕਦੀ ਹਵੇਲੀ ਤੇ ਦੂਸਰਾ ਰਣਜੀਤ ਸਿੰਘ ਗਿੱਲ ਦੀ ਕਾਵਿ ਸੰਗ੍ਰਹਿ ਹੈਗੀ ਹੈ ਉਡਾਰੀਆਂ। ਸੋ ਉਸ ਸਮਾਗਮ ਦੇ ਵਿੱਚ ਜਿੰਨੇ ਵੀ ਸੱਜਣ ਮਿੱਤਰ ਰਿਸ਼ਤੇਦਾਰ ਦੂਰੋਂ ਦੂਰੋਂ ਚੱਲ ਕੇ ਆਏ ਹੈ, ਇਹ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੋਨੋਂ ਬੰਦੇ ਬਹੁਤ ਹੀ ਆਪਣੇ ਪੰਜਾਬ ਦੀਆਂ ਜੜ੍ਹਾਂ ਨਾਲ ਜੁੜੇ ਹੋਏ ਦੋਨੋਂ ਜਾਣੇ ਨੇ, ਸਾਨੂੰ ਇਹਨਾਂ ਤੋਂ ਬਹੁਤ ਆਸ ਹੈ ਕਿ ਸਭ ਫਿਊਚਰ ਵਿੱਚ ਵੀ ਸਾਡੀ ਕਮਿਊਨਿਟੀ ਨੂੰ ਬਹੁਤ ਚੰਗਾ ਸਾਹਿਤ ਦੇ ਕੇ ਜਾਣਗੇ। ਬਹੁਤ ਹੀ ਖੂਬਸੂਰਤ ਕਿਤਾਬਾਂ, ਰਣਜੀਤ ਸਿੰਘ ਗਿੱਲ ਦੀ ਵੀ ਇਹ ਪਹਿਲੀ ਪੁਸਤਕ ਆ, ਬਹੁਤ ਹੀ ਸੋਹਣੀ ਕਾਵਿ ਸਿਰਜਣਾ ਕੀਤੀ ਹੋਈ ਆ ਵੱਖ ਵੱਖ ਭਾਂਤ ਦੇ ਵਿਸ਼ਿਆਂ ਬਾਰੇ। ਇਹਨਾਂ ਮੈਨੂੰ ਇਹ ਵੀ ਲੱਗਿਆ ਸਾਰੀ ਕਿਤਾਬ ਪੜ੍ਹ ਕੇ ਕਿ ਇਹ ਲੋਕਾਂ ਦਾ ਕਵੀ ਹੋ ਨਿਬੜਿਆ। ਉਧਰੋਂ ਸਾਧੂ ਸਿੰਘ ਸੰਘਾ ਜਿਨ੍ਹਾਂ ਨੇ ਸਮਾਜਿਕ ਨਾਵਲ ਲਿਖਿਆ ਉਹ ਵੀ ਬੜਾ ਖੂਬਸੂਰਤ ਆ, ਕਈ ਵਿਸ਼ੇ ਹੋਰ ਵੀ ਵਿੱਚ ਸਹਾਇਕ ਵਿਸ਼ੇ ਲਏ ਹੋਏ ਆ ਤੇ ਉਹ ਸਾਡੇ ਛੋਟੀਆਂ ਛੋਟੀਆਂ ਗੱਲਾਂ ਤੇ ਜਿਹੜੇ ਭਿਆਨਕ ਰੂਪ ਧਾਰਨ ਕਰ ਜਾਂਦੀਆਂ, ਜਿਵੇਂ ਬਾਤ ਦਾ ਬਤੰਗੜ ਬਣ ਜਾਂਦਾ, ਰਿਸ਼ਤੇ ਨਾਤੇ ਟੁੱਟ ਜਾਂਦੇ ਆ, ਪਰਿਵਾਰ ਨਿਖੜ ਜਾਂਦੇ ਆ, ਉਹਨਾਂ ਤੇ ਆਧਾਰ ਤੇ ਨਾਵਲ ਆ ਤੇ ਉਹਨਾਂ ਨੇ ਵੀ ਇੱਕ ਸਮਾਜ ਸੁਧਾਰਕ ਨਾਵਲ ਲਿਖਿਆ ਵੀ ਲੋਕਾਂ ਨੂੰ ਸੁਚੇਤ ਕਰਨਾ ਵੀ ਨਿੱਕੀਆਂ ਗੱਲਾਂ ਤੇ ਵੱਡੀਆਂ ਗੱਲਾਂ ਬਣਨ ਤੋਂ ਬਚਾਉਣਾ ਚਾਹੀਦਾ। ਸੋ ਮੈਂ ਇਹਨਾਂ ਦੋਵਾਂ ਲੇਖਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਦੋਨੇ ਹੀ ਕਿਤਾਬਾਂ ਦੇ ਰਾਈਟਰ ਨੇ, ਜੋ ਇਹਨਾਂ ਦੀਆਂ ਸ਼ੁਰੂਆਤੀ ਕਿਤਾਬਾਂ ਨੇ, ਪਹਿਲੀਆਂ ਕਿਤਾਬਾਂ ਨੇ ਇਹ, ਉਹਨਾਂ ਨੇ ਨਾਵਲ ਦੇ ਖੇਤਰ ਦੇ ਵਿੱਚ ਸੰਘਾ ਸਾਹਿਬ ਨੇ ਅਤੇ ਗਿੱਲ ਸਾਹਿਬ ਨੇ ਪਹਿਲਾਂ ਕਵਿਤਾ ਦੇ ਖੇਤਰ ਦੇ ਵਿੱਚ ਅੱਜ ਪਲਾਂਘਾਂ ਪੱਟੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਲੰਬੇ ਸਮੇਂ ਤੱਕ ਆਸ ਕੀਤੀ ਜਾਂਦੀ ਹੈ ਕਿ ਇਹ ਬਹੁਤ ਸੋਹਣੀ ਕਵਿਤਾ ਲਿਖਣਗੇ ਅਤੇ ਉਹ ਬਹੁਤ ਸੋਹਣੇ ਨਾਵਲ ਲਿਖਣਗੇ। ਇਸ ਸਮੇਂ ਭਾਰੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਇਸ ਲੋਕ ਅਰਪਣ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਮੈਂ ਵਰਿੰਦਰਜੀਤ ਸਿੰਘ ਨੇਟਾ ਮਾਛੀ ਕੇ ਮੇਰੇ ਸਾਥੀ ਕੁਲਵੰਤ ਤੋਂ ਵੀ ਤਾਲੀਆਂ ਦੇ ਨਾਲ। ਲੋਕ ਅਰਪਣ ਹੋਈਆਂ ਇਹ ਦੋ ਕਿਤਾਬਾਂ ਕੈਲੀਫੋਰਨੀਆ ਦੇ ਵਿੱਚ ਫ੍ਰਿਜ਼ਨੋ ਦੇ ਅੰਦਰ। ਅਤੇ ਆਓ ਫਿਰ ਹੁਣ ਜਿਹੜਾ ਆਪਾਂ ਜਹਾਜ਼ ਦਾ ਮੂੰਹ ਔਰ ਆਪਣੇ ਕੈਮਰੇ ਦਾ ਮੂੰਹ ਜਿਹੜਾ ਹੈਗਾ ਆ ਉਹ ਈਸਟ ਕੋਸਟ ਵੱਲੋਂ ਕਰਦੇ ਹੈਗੇ ਹਾਂ, ਤਾਂ ਪਹੁੰਚਦੇ ਹਾਂ ਆਪਾਂ ਸਿੱਧੇ ਵਾਸ਼ਿੰਗਟਨ DC। ਗੁਰਮਤਿ ਸਕੂਲ ਸਿੱਖ ਫਾਊਂਡੇਸ਼ਨ ਆਫ ਵਰਜੀਨੀਆ ਵੱਲੋਂ July 12 ਤੋਂ ਲੈ ਕੇ July 17 ਤੱਕ ਗੁਰਮਤਿ ਕੈਂਪ ਲਗਾਇਆ ਗਿਆ। ਔਰ ਇਹ ਕਹਾਣੀ ਸਾਨੂੰ ਭੇਜੀ ਹੈਗੀ ਆ ਸਿਰਮੁਖ ਸਿੰਘ ਮਾਨਕੂ ਜੀ ਨੇ। Vaheguru is not sitting somewhere in the cloud with a good control room watching over everyone's monitor and saying that yes, this person needs to be punished, this person needs to be rewarded. Vaheguru is here within us, everywhere around us, within me, within you, within the plants, within the nature, within the birds, within the fishes, within the water, within the sky. So our first key element is to realize Vaheguru's presence everywhere around us. And the second key element is that Guru Sahib said that my way of spirituality in Japji Sahib, in the very first verse itself, Hukam Rajai Chalana Nanak Likhya Naal. Everything is happening in a divine will. Life is just happening around you. Accept it. For the parents also, jinna ne apne bachiyan nu ਇੰਨੇ ਕੈਂਪ ਦੇ ਨਾਲ ਜੁੜਿਆ, ਔਰ ਮੈਂ ਮੈਨੇਜਮੈਂਟ ਵੱਲੋਂ ਸਾਰਿਆਂ ਨੂੰ ਇਹ ਅਸ਼ੋਰ ਕਰਾਉਣਾ ਹਾਂ ਦੁਬਾਰਾ ਫਿਰ ਕਿ ਅਸੀਂ ਸਦਾ ਹੀ ਇਸ ਕੈਂਪ ਦੀ ਆਰਗਨਾਈਜੇਸ਼ਨ ਦੀ ਸਦਾ ਹੀ ਫੁੱਲ ਸਪੋਰਟ ਕਰਾਂਗੇ। ਮੈਂ ਅਮਰਜੀਤ ਸਿੰਘ ਰਿਆਤ ਜੀ, ਸਿੱਖ ਫਾਊਂਡੇਸ਼ਨ ਆਫ ਵਰਜੀਨੀਆ ਦਾ ਚੇਅਰਪਰਸਨ, ਅਤੇ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ July 12 ਤੋਂ July 19 ਤੱਕ ਗੁਰਮਤਿ ਕੈਂਪ ਕੰਪਲੀਟ ਹੋਇਆ ਹੈ ਜੀ। ਬਹੁਤ ਹੀ ਬੱਚਿਆਂ ਨੇ ਪਾਰਟੀਸਪੇਟ ਕੀਤਾ, ਉਹਦੇ ਵਿੱਚ 3 ਲੈਵਲ ਸਨ। ਕੈਂਪ ਦੇ ਉੱਤੇ ਅਗੇਨ ਸਾਡਾ ਫੋਕਸ ਇਹੀ ਹੁੰਦਾ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਪ੍ਰਾਇਮਰੀ ਜਿਹੜੀ ਫਿਲਾਸਫੀ, ਜਿਹੜੀ ਬੇਸਿਕ ਐਲੀਮੈਂਟ ਆਫ ਸਿੱਖੀ ਸੀ, ਉਹਨੂੰ ਉਹਦੇ ਉੱਤੇ ਫੋਕਸ ਕਰੀਏ, ਨਾ ਕਿ ਛੋਟੀਆਂ ਛੋਟੀਆਂ ਪ੍ਰੈਕਟਿਸਿਸ ਨੂੰ ਲੈ ਕੇ ਉਹਨਾਂ ਦੇ ਉੱਤੇ ਅਸੀਂ ਡਿਸਕਸ਼ਨਸ ਕਰਦੇ ਰਹਿ ਜਾਈਏ ਅਤੇ ਜਿਹੜੀ ਮੇਨ ਗੱਲ ਵਿੱਚੋਂ ਜਿਹੜਾ ਤੱਤ ਸੀ ਸਾਨੂੰ ਉਹ ਅਸੀਂ ਵਿੱਚ ਵਿਸਾਰ ਛੱਡੀਏ। ਸੋ ਇਸ ਕਰਕੇ ਬਹੁਤ ਸਾਰਾ ਆਨੰਦ ਬੱਚਿਆਂ ਨੂੰ ਵੀ ਆਉਂਦਾ ਹੈ ਜਦੋਂ ਅਸੀਂ ਪ੍ਰੋਪਰ ਉਹਨਾਂ ਚੀਜ਼ਾਂ ਦੇ ਉੱਤੇ ਡਿਸਕਸ਼ਨ ਕਰਦੇ ਹਾਂ, ਕਿਉਂਕਿ ਵੈਸਟਰਨ ਕਲਚਰ ਦੇ ਵਿੱਚ ਬੱਚਿਆਂ ਨੂੰ ਪੂਰੀ ਡਿਟੇਲ ਦੇ ਵਿੱਚ ਜਦੋਂ ਤੱਕ ਗੱਲ ਸਮਝ ਨਹੀਂ ਆਉਂਦੀ ਉਹ ਅੱਗੇ ਨਹੀਂ ਵੱਧ ਸਕਦੇ। ਅਤੇ ਦਾਸ ਨੂੰ ਵੀ ਮੌਕਾ ਮਿਲਿਆ ਇਸ ਕੈਂਪ ਦੇ ਵਿੱਚ ਸ਼ਾਮਿਲ ਹੋਣ ਦਾ,
ਅਤੇ ਜਿਸ ਤਰ੍ਹਾਂ ਮੈਂ ਦੇਖਿਆ ਕਿ ਕਾਉਂਸਲਰਸ, ਟੀਚਰਸ, ਸੁਰਿੰਦਰਵੀਰ ਜੀ, ਡਾਕਟਰ ਵਰਿੰਦਰ ਕੌਰ ਜੀ ਬੱਚਿਆਂ ਦੇ ਨਾਲ ਇੰਟਰੈਕਟ ਕਰ ਰਹੇ ਸੀਗੇ, ਜਿਸ ਤਰ੍ਹਾਂ ਬੱਚੇ ਉਹਨਾਂ ਦੀ ਗੱਲਾਂ ਨੂੰ ਸਮਝ ਰਹੇ ਸੀਗੇ, ਇਹਨਾਂ ਨੇ ਪਹਿਲਾ ਸਵਾਲ ਬੱਚਿਆਂ ਕੋਲੋਂ ਪੁੱਛਿਆ ਕਿ ਬੱਚਿਓ ਤੁਹਾਡੇ ਤੁਸੀਂ ਕੀ ਸੋਚਦੇ ਹੋ ਕਿ ਜ਼ਿੰਦਗੀ ਦਾ ਕੀ ਮਤਲਬ ਹੈ। ਔਰ ਜਿਸ ਤਰ੍ਹਾਂ ਬੱਚਿਆਂ ਨੇ ਉਹ ਜਵਾਬ ਦਿੱਤੇ, ਮੇਰੀ ਅੱਖਾਂ ਵਿੱਚ ਆਂਸੂ ਆ ਗਏ। ਦਿਲ ਕੀਤਾ ਕਿ ਮੈਂ ਪੰਜੋ ਦਿਨ ਖੁਦ ਵੀ ਸਟੂਡੈਂਟ ਬਣ ਜਾਵਾਂ। ਇਹਨਾਂ ਨੇ ਸਮਝਾਇਆ ਕਿ ਗੁਰੂ ਨਾਨਕ ਦਾ ਸਿੱਖ ਕੌਣ। ਪਿਛਲੇ ਹਫ਼ਤੇ ਵੀ ਆਪਾਂ ਨੇ ਇੱਕ ਕਹਾਣੀ ਸਾਂਝੀ ਕੀਤੀ ਸੀਗੀ ਕਿ ਤਜਿੰਦਰ ਸਿੰਘ ਜਿਹੜੇ ਕਿ ਪੱਤਰਕਾਰ ਉੱਗੇ ਜਰਨਲਿਸਟ ਸੀਗੇ ਵਾਸ਼ਿੰਗਟਨ DC ਵਾਈਟ ਹਾਊਸ ਦੇ ਅੰਦਰ, ਉਹ ਹੁਣ ਸਾਡੇ ਵਿੱਚ ਨਹੀਂ ਰਹੇ ਹੈਗੇ। ਉਹਨਾਂ ਲਈ ਇਕੱਠਿਆਂ ਹੋ ਕੇ ਨੈਸ਼ਨਲ ਪ੍ਰੈਸ ਕਲੱਬ ਨੇ ਸ਼ਰਧਾਂਜਲੀ ਦਿੱਤੀ। We are all here to give tribute to a dear friend and a great journalist. I'm glad we could all come together to celebrate his life. I want to share with you how Tejinder Singh supported me as editor-in-chief of India America Today. He was an important part of our community, and I think the club was a very important part of Tejinder's professional and social community here in D.C. Tejinder brought India and America closer, using journalism to close the gap between two nations and to shine a spotlight on the human trait in an anxious, secret need. And one day I happened to stand right next to Tejinder, and we started to talk. And he made me feel relaxed, because he's always with a smile. He's always very relaxed. A very friendly person. The journalists have given how accessible this city is for the journalists, and he always compare that with Brussels. Journalists are more free in Brussels because they are welcoming EU than here. And he used to make this point all the time with the State Department, the White House, and London, and you know, this, you can't stop us from asking questions. And I can close my eyes and still see him walking into the briefing room with his trademark sunglasses perched up on top of his head, smiling, but ready with tough questions on whatever the news of the day was. I can still see that so clearly in my mind. Including as a matter of personal privilege, our miracle daughter Angela, daughter Bond, Tejinder rejoiced and celebrated often. Speaks volumes both of how vital press freedoms are to Lincoln's Gettysburg recipe for democracy. This wonderful, genuine, and extraordinary human being touched so many lives. So thank you for including me in the perfect time. Aaj Washington Vikhe International Press Club, DC Vikhe ek samaroh hoya. Shradhanjali samaroh jide vich ਬਹੁਤ ਉੱਘੇ ਪੱਤਰਕਾਰ ਤੇਜਿੰਦਰ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਦੇ। I'm Poonam Sharma, I'm the managing editor of India America Today, and today we held a memorial for our founder and editor Tejinder Singh. It was a well-attended gathering of his closest friends and of his journalist colleagues who cover the White House, the State Department, and the Department of Defense. ਤੁਸੀਂ ਦੇਖ ਰਹੇ ਹੋ ਜਸ ਕੈਮਰੇ ਦੀ ਨਜ਼ਰ, ਤੇ ਇੱਕ ਵਕਫਾ ਲੈਣ ਦਾ ਵਕਤ ਆ ਗਿਆ ਹੈ। ਲੈਂਦੇ ਹਾਂ ਛੋਟੀ ਜਿਹੀ ਬ੍ਰੇਕ। ਸੋ ਆਓ ਹੁਣ ਆਪਾਂ ਕੁਈਨਸ ਏਰੀਆ ਦੇ ਵਿੱਚ ਪਹੁੰਚਦੇ ਹੈਗੇ ਹਾਂ, ਪੋਸਟ ਇਲੈਕਸ਼ਨ ਐਪਰੀਸ਼ੀਏਸ਼ਨ ਪਾਰਟੀ ਵੀ ਬਣਦੀ ਵੀ ਆ ਕਿ ਜਦੋਂ ਇਲੈਕਸ਼ਨ ਲੜਨੇ ਸੀਗੇ ਉਸ ਵੇਲੇ ਤਾਂ ਫੰਡ ਰੇਜ਼ਿੰਗ ਹੁੰਦਾ ਸੀਗਾ, ਔਰ ਚਾਹੇ ਜਿੱਤੇ ਚਾਹੇ ਹਾਰੇ, ਮਗਰ ਲੋਕਾਂ ਦਾ ਧੰਨਵਾਦ ਕਰਨਾ ਤਾਂ ਬਣਦਾ ਹੀ ਹੈਗਾ। ਡਿਸਟ੍ਰਿਕਟ 23 ਤੋਂ ਸੰਜੀਵ ਜਿੰਦਲ ਜਿਹੜੇ ਕਿ ਇਲੈਕਸ਼ਨ ਲੜ ਰਹੇ ਸੀਗੇ, ਔਰ 2000 ਸਮਥਿੰਗ ਪਲੱਸ ਵੋਟਾਂ ਦੇ ਉੱਤੇ ਉਹ ਉਹਨਾਂ ਨੂੰ ਵੋਟਾਂ ਪਈਆਂ ਹੈਗੀਆਂ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫਿਰ ਜਿੱਤਾਂ ਨੂੰ ਮੂਵ ਕੀਤਾ ਜਾਏਗਾ। ਪਰ ਉਹਨਾਂ ਨੇ ਸਾਰੇ ਬੰਦਿਆਂ ਨੂੰ, ਕਮਿਊਨਿਟੀ ਨੂੰ, ਜਿਹੜੇ ਕਿ ਜਿਹਨਾਂ ਨੇ ਉਹਨਾਂ ਦੇ ਨਾਲ ਹੈਲਪ ਕੀਤੀ ਸੀ, ਮੋਢੇ ਦੇ ਨਾਲ ਮੋਢਾ ਲਾ ਕੇ ਚੱਲੇ ਸੀਗੇ, ਉਹਨਾਂ ਦਾ ਧੰਨਵਾਦ ਕੀਤਾ। ਅਤੇ ਇਸ ਇਲੈਕਸ਼ਨ ਦੇ ਵਿੱਚ ਕੀ ਕਮੀਆਂ ਰਹਿ ਗਈਆਂ, ਕੀ ਸਿੱਖਿਆ, ਕਿੱਥੇ ਭੁੱਲਾਂ ਕੀਤੀਆਂ, ਉਹਦੇ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ। ਪਰ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਥੈਂਕ ਯੂ ਪਾਰਟੀ ਰੱਖੀ ਗਈ ਹੈ ਇਸ ਇਲੈਕਸ਼ਨ ਦੇ ਤਹਿਤ, ਇਸ ਕਰਕੇ ਰੱਖੀ ਗਈ ਹੈ ਕਿ ਅਸੀਂ ਜੋ ਲਰਨ ਕੀਤਾ ਇਸ ਇਲੈਕਸ਼ਨ ਦੇ ਵਿੱਚੋਂ ਸਾਰੇ ਭਰਾਵਾਂ ਦੇ ਨਾਲ, ਉਹ ਇਹ ਲਰਨ ਕੀਤਾ ਕਿ
ਤੁਹਾਡੇ ਸਾਰਿਆਂ ਦਾ ਥੈਂਕ ਯੂ ਕਿ ਇਸ ਮੁਕਾਮ 'ਤੇ ਲਿਆ ਕੇ ਇਸ ਕਮਿਊਨਿਟੀ ਨੂੰ ਖੜਾ ਕਰ ਦਿੱਤਾ ਗਿਆ। ਬਟ ਔਨ ਦੀ ਅਦਰ ਐਂਡ ਵੈਨ ਵੀ ਟਾਕ ਅਬਾਊਟ ਅਮੈਰੀਕਨ ਪੋਲੀਟਿਕਸ ਵੀ ਨੀਡ ਟੂ ਅੰਡਰਸਟੈਂਡ ਵਨ ਥਿੰਗ ਦੈਟ ਅਵਰ ਕਮਿਊਨਿਟੀਜ਼ ਐਮਪਾਵਰਮੈਂਟ ਇਜ਼ ਵੈਰੀ ਇੰਪੋਰਟੈਂਟ ਇੰਡੀਅਨ ਕਮਿਊਨਿਟੀਜ਼ ਐਮਪਾਵਰਮੈਂਟ ਇਜ਼ ਵੈਰੀ ਇੰਪੋਰਟੈਂਟ ਯੂ ਕੈਨ ਸੀ ਦੈਟ ਵੀ ਹੈਵ ਨੋ ਰੀਪ੍ਰਜੈਂਟੇਸ਼ਨ ਐਜ਼ ਆਫ ਨਾਓ ਟਿਲ ਟੂਡੇ ਨੋਟ ਇਨ ਨਿਊਯੋਰਕ ਸਿਟੀ ਨੋਟ ਇਨ ਦਾ ਸਟੇਟ ਐਂਡ ਨੋਟ ਇਨ ਦਾ ਅਸੈਂਬਲੀ ਵੀ ਨੀਡ ਟੂ ਮੇਕ ਸ਼ੋਰ ਇਨ ਕਮਿੰਗ ਫਿਊਚਰ ਇਨ ਅਮੈਰੀਕਾ ਦੇਰ ਇਜ਼ ਏ ਐਵਰੀ ਈਅਰ ਦੇਰ ਇਜ਼ ਏ ਇਲੈਕਸ਼ਨ ਐਵਰੀ ਸਿੰਗਲ ਈਅਰ ਦੇਰ ਇਜ਼ ਏ ਇਲੈਕਸ਼ਨ ਈਅਰ ਸਮਟਾਈਮ ਵੀ ਟਾਕ ਅਬਾਊਟ ਦਾ ਸਿਟੀ ਇਲੈਕਸ਼ਨਸ ਲਾਈਕ ਸਿਟੀ ਕਾਊਂਸਲਸ ਮੇਅਰ ਬੋਰੋ ਪ੍ਰੈਜ਼ੀਡੈਂਟ ਪਬਲਿਕ ਐਡਵੋਕੇਟ ਦੇਰ ਇਜ਼ ਫਿਊ ਅਦਰ ਪੋਸਟ ਦੈਟ ਵੀ ਟਾਕ ਅਬਾਊਟ ਬਟ ਵੈਨ ਵੀ ਟਾਕ ਅਬਾਊਟ ਦ ਅਸੈਂਬਲੀ ਇਲੈਕਸ਼ਨਸ ਵੀ ਨੀਡ ਟੂ ਮੇਕ ਸ਼ੋਰ ਦੈਟ ਨੈਕਸਟ ਈਅਰ ਵੈਰੀ ਨੈਕਸਟ ਈਅਰ ਦੇਰ ਇਜ਼ ਗੋਇੰਗ ਟੂ ਬੀ ਦ ਅਸੈਂਬਲੀ ਇਲੈਕਸ਼ਨਸ ਐਂਡ ਦੇਰ ਇਜ਼ ਨੋਟ ਓਨਲੀ ਵਨ ਸੀਟ ਵੀ ਕੈਨ ਕੰਟੈਸਟ ਔਨ ਮਲਟੀਪਲ ਸੀਟਸ ਇਨ ਰਿਚਮੰਡ ਹਿੱਲ ਆਲਸੋ ਦੇਰ ਇਜ਼ ਮਲਟੀਪਲ ਸੀਟਸ ਐਂਡ ਆਲਸੋ ਇਨ ਦਿਸ ਡਿਸਟ੍ਰਿਕਟ ਇਨ ਬੈਲਰੋਜ਼ ਫਲੋਰਲ ਪਾਰਕ ਕੁਇਨਸ ਵਿਲੇਜ ਹੋਲਿਸ ਹੋਲਿਸ ਹਿਲਸ ਗਲੈਨੋਕਸ ਦੇਰ ਇਜ਼ ਮਲਟੀਪਲ ਸੀਟਸ ਦੈਟ ਵੀ ਕੈਨ ਗੋ ਫੋਰ ਕੰਟੈਸਟੈਂਟ ਟੇਕ ਦ ਓਥ ਟੂਡੇ ਲੈਟਸ ਸਟੈਂਡ ਅਪ ਐਵਰੀ ਵਨ ਐਂਡ ਵੀ ਮੇਕ ਸ਼ੋਰ ਦੈਟ ਵੀ ਗੋਇੰਗ ਟੂ ਐਮਪਾਵਰ ਐਟ ਲੀਸਟ 10 ਪੀਪਲ ਇਨ ਏ ਵੀਕ ਔਰ ਏ ਮੰਥ ਸੋ ਅਵਰ ਕਮਿਊਨਿਟੀ ਇਜ਼ ਗੋਇੰਗ ਟੂ ਗੈਟ ਰੀਪ੍ਰਜੈਂਟਿਡ ਲੈਟਸ ਸਟਾਰਟ ਕ੍ਰੀਏਟ ਦਾ ਕਲਚਰ ਲੈਟਸ ਸਟੈਂਡ ਅਪ ਐਂਡ ਸੇ ਵਨ ਥਿੰਗ ਗੋਡ ਬਲੈਸ ਅਮੈਰੀਕਾ ਵਿਦ ਇੰਡੀਅਨ ਸਾਈਕੋਲੋਜੀ ਲੈਟਸ ਸਟੈਂਡ ਅਪ ਵੀ ਨੀਡ ਵੀ ਨੀਡ ਵੀ ਨੀਡ ਔਰ ਮੈਂ ਚਾਹਾਂਗਾ ਕਿ ਇਹ ਟੀਮ ਇਸੀ ਤਰ੍ਹਾਂ ਜੁੜੀ ਰਹੇ ਆਪਾਂ ਇਹ ਨਾ ਕਰੀਏ ਕਿ ਹੁਣ ਥੋੜ੍ਹਾ ਜਿਹਾ ਟਾਈਮ ਹੁਣ ਨਿਕਲ ਜਾਏ ਤਾਂ ਉਸ ਤੋਂ ਬਾਅਦ ਆਪਾਂ ਭੁੱਲ ਜਾਈਏ ਸਭ ਨੂੰ ਆਪਾਂ ਇਸੀ ਤਰ੍ਹਾਂ ਜੁੜੇ ਰਹੀਏ ਆਪਣੇ ਕੰਮਾਂ ਦੇ ਨਾਲ ਜਾਣੇ ਜਾਈਏ ਐਂਡ ਆਈ ਵਿਲ ਅਰਜ ਸੰਜੀਵ ਆਲਸੋ ਟੂ ਸੀ ਕਿ ਇਹ ਕਿਸ ਤਰ੍ਹਾਂ ਸੁਸਾਇਟੀ ਵਿੱਚ ਹੁਣ ਅੱਗੇ ਵਿਚਰਦਾ ਹੈ ਵਾਸਤੇ ਜਿਹੜਾ ਰਾਹ ਆ ਉਹ ਅਸੀਂ ਲੱਭ ਲਿਆ ਕਿ ਉੱਥੇ ਰਾਹ ਦੇ ਉਸ ਰਾਹ ਦਾ ਕਿੱਦਾਂ ਜਾ ਕੇ ਆਪਣੇ ਕੋਈ ਵੀ ਜਿਹੜਾ ਪੈਂਪਰਾ ਉਸ ਥਾਂ 'ਤੇ ਜਾ ਕੇ ਉਸ ਚੇਅਰ 'ਤੇ ਜਾ ਕੇ ਬਹਿਣਾ ਵਾ ਆਈ ਥਿੰਕ ਅਸੀਂ ਇਹ ਬਿਗੇਨਿੰਗ ਸੀਗੀ ਬੜਾ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੈਂਪੇਨ ਕੀਤੀ ਆ ਡੋਰ ਟੂ ਡੋਰ ਗਏ ਆ ਸਾਈਨੇਜ ਲਾਏ ਆ ਵੀ ਟ੍ਰਾਈ ਟੂ ਕੰਪੈਲ ਐਵਰੀ ਸਿੰਗਲ ਪਰਸਨ ਟੂ ਕਮ ਆਊਟ ਐਂਡ ਵੋਟ ਮੇਰਾ ਗੁਰੂ ਘਰ ਵਾਲੇ ਵੀਰ ਆ ਸਾਰਿਆਂ ਨੂੰ ਇੱਕ ਮੇਜ 'ਤੇ ਹੋ ਕੇ ਇੱਕ ਬੰਦਾ ਕੱਢਣਾ ਚਾਹੀਦਾ ਆ ਬਹੁਤ ਵਧੀਆ ਸਾਡੀ ਜਰਨੀ ਰਹੀ ਆ ਪਿਛਲੇ 4 ਮਹੀਨੇ ਅਸੀਂ ਬਹੁਤ ਕੁਛ ਸਿੱਖਿਆ ਭਈ ਇਹ ਅਮੈਰੀਕਨ ਪੋਲੀਟਿਕਸ ਕਿੱਦਾਂ ਚੱਲਦੀ ਆ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਲਰਨ ਕਰਾਂਗੇ ਕਿ ਹੁਣ ਤੁਹਾਡੇ ਰਿਜ਼ਲਟ ਦੇ ਹਿਸਾਬ ਨਾਲ ਅਸੀਂ ਉਸ ਕੈਂਡੀਡੇਟ ਦੀ ਸਪੋਰਟ ਕੀਤੀ ਆ ਜੋ ਕਿ ਡਿਜ਼ਰਵ ਕਰਦਾ ਸੀਗਾ ਵੱਧ ਤੋਂ ਵੱਧ ਵੋਟਾਂ ਲਿਜਾ ਸਕਦਾ ਹੈਗਾ ਉਹਦਾ ਰਿਜ਼ਲਟ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿਉਂਕਿ ਸੰਜੀਵ ਭਾਜੀ ਨੂੰ ਸਾਰਿਆਂ ਨੂੰ ਜ਼ਿਆਦੀਆਂ ਵੋਟਾਂ ਪਈਆਂ ਇਸ ਕਰਕੇ ਮੈਂ ਆਪਣੀ ਕਮਿਊਨਿਟੀ ਦੇ ਹੋਰ ਲੀਡਰਾਂ ਨੂੰ ਬੇਨਤੀ ਕਰਦਾ ਜਦੋਂ ਵੀ ਕੋਈ ਆਪਾਂ ਡਿਸੀਜਨ ਲੈਣਾ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਹੀ ਹੈ ਅਤੇ ਅਗਾਂਹ ਵੀ ਆਪਾਂ ਇੱਦਾਂ ਹੀ ਕੋਈ ਵਧੀਆ ਡਿਸੀਜਨ ਲਈਏ ਇੱਕ ਸਾਨੂੰ ਜਿਹੜੀ ਵੀ ਛੋਟੀ ਜਿਹੀ ਚੀਜ਼ ਤੋਂ ਅਸੀਂ ਸ਼ਾਇਦ ਥੋੜ੍ਹਾ ਬਹੁਤਾ ਵਾਂਝੇ ਰਹੇ ਹੋਵਾਂਗੇ ਉਹ ਮੈਨੂੰ ਮੇਰੇ ਮੁਤਾਬਕ ਉਹ ਇਹ ਹੈਗੀ ਆ ਕਿ ਯੰਗਸਟਰ ਨੂੰ ਸ਼ਾਇਦ ਕਿਤੇ ਅਸੀਂ ਘੱਟ ਟਾਰਗੇਟ ਕਰ ਸਕੇ ਹਾਂ ਇਹਨਾਂ ਦਾ ਇਕੱਲੇ ਇਕੱਲੇ ਮੈਂਬਰ ਦਾ ਬਹੁਤ ਦਿਲੋਂ ਧੰਨਵਾਦ ਆ ਕਿਉਂਕਿ ਇਹਨਾਂ ਨੇ ਤਨੋ ਮਨੋ ਤਨੋ ਜੋੜ ਲਾਇਆ ਬਾਕੀ ਦੀਆਂ ਗੱਲਾਂ ਛੱਡੋ ਪਹਿਲਾਂ ਸਿਹਤ ਜ਼ਰੂਰੀ ਆ ਖੇਲਾਂ ਜਿਹੜੀਆਂ ਹੈਗੀਆਂ ਉਹ ਬੰਦੇ ਨੂੰ ਬਹੁਤ ਤੰਦਰੁਸਤ ਰੱਖਦੀਆਂ ਹੈਗੀਆਂ ਇਹਨਾਂ ਦੇ ਵਿੱਚ ਸਾਨੂੰ ਹਿੱਸਾ ਲੈਣਾ ਚਾਹੀਦਾ ਹੈਗਾ ਆ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਵਾਲੀਬਾਲ ਗੇਮਸ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਕਲੱਬਾਂ ਸੀਗੀਆਂ ਉਹਨਾਂ ਨੇ ਇਕੱਠਿਆਂ ਹੋ ਕੇ ਇਸ ਗੇਮ ਨੂੰ ਖੇਡਿਆ ਐਤਵਾਰ ਔਰ ਉਸ ਮੌਕੇ ਸਾਡੇ ਕੈਮਰੇ ਨੇ ਕੀ ਵੇਖਿਆ ਉੱਥੇ ਲੀਡਰ ਵੀ ਪਹੁੰਚੇ ਸੀਗੇ ਔਰ ਵੱਖ ਵੱਖ ਜਥੇਬੰਦੀਆਂ ਵੀ ਪਹੁੰਚੀਆਂ ਸੀਗੀਆਂ ਮਾਰਦੇ ਹਾਂ ਇੱਕ ਨਜ਼ਰ ਇਹਨਾਂ ਖੇਡਾਂ ਦੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਅੱਜ ਦੂਜਾ ਵਾਲੀਬਾਲ ਦਾ ਟੂਰਨਾਮੈਂਟ ਔਰਗਨਾਈਜ਼ ਕਰਵਾਇਆ ਗਿਆ ਜੀ ਉਰੇ ਆਪਣਾ ਈਸਟ ਮੀਡੋ ਦੇ ਵਿੱਚ ਵਿਦ ਦਾ ਹੈਲਪ ਆਫ ਸਾਡੀ ਸਾਰੀ ਕਮਿਊਨਿਟੀ ਦੇ ਮਾਣਯੋਗ ਮੈਂਬਰ ਸ਼੍ਰੀ ਸੰਜੀਵ ਜਿੰਦਲ ਜੀ ਕਪੂਰਥਲਾ ਸਪੋਰਟਸ ਕਲੱਬ ਦੇ ਭੋਲੂ ਭਾਅ ਜੀ ਹੋਣੀ ਅਤੇ ਆਪਣੇ ਬਾਬਾ ਨਿਧਾਨ ਸਿੰਘ ਦੇ ਗੋਗੀ ਭਾਅ ਜੀ ਹੋਣੀ ਅਤੇ ਹੋਰ ਵੀ ਆਪਣੇ ਜਿਹੜੇ ਵੀ ਸਾਡੇ ਉਰੇ ਸੱਜਣ ਨੇ ਉਹਨਾਂ ਨੇ ਸਾਡੀ ਬਹੁਤ ਹੈਲਪ ਕਰੀ ਇਹਦੇ ਵਾਸਤੇ ਇਸ ਟੂਰਨਾਮੈਂਟ ਦੇ ਵਿੱਚ ਅਸੀਂ ਆਲਮੋਸਟ 3 ਵਾਲੀਬਾਲ ਦੇ ਇਵੈਂਟ ਔਰਗਨਾਈਜ਼ ਕਰਵਾਏ ਸੀ ਇਹਦੇ ਵਿੱਚ 16 ਟੀਮਾਂ ਸਾਡੀ ਸਮੈਸ਼ਿੰਗ ਦੀਆਂ ਜੀ ਅਤੇ ਆਪਣਾ
8 ਟੀਮਾਂ ਵਾਲੀਬਾਲ ਸ਼ੂਟਿੰਗ ਦੀਆਂ ਤੇ 4 ਟੀਮਾਂ ਵਾਲੀਬਾਲ ਸ਼ੂਟਿੰਗ ਸਮਾਲ ਲੈਦਰ ਬਾਲ ਦੀਆਂ। ਆਪਣੇ ਆਪ 'ਚ ਕਿਹਾ ਇੰਟਰਫੇਥ ਟੂਰਨਾਮੈਂਟ ਸੀ ਕਿ ਸਾਡੀ ਕਮਿਊਨਿਟੀ ਨੂੰ ਐਮਪਾਵਰ ਕਰਨਾ ਤੇ ਦੂਜੀਆਂ ਕਮਿਊਨਿਟੀਆਂ ਦੇ ਨਾਲ ਬ੍ਰਿਜ ਕ੍ਰੀਏਟ ਕਰਨੇ। ਇਹ ਇਹਨਾਂ ਦਾ ਜਿਹੜਾ ਕੰਮ ਸੀ ਉਹ ਬੜਾ ਹੀ ਤਾਰੀਫ ਤੇ ਸ਼ਲਾਘਾਯੋਗ ਸੀ। ਇੱਥੇ ਸਾਰੀਆਂ ਡਿਫਰੈਂਟ ਕੰਟਰੀਆਂ ਤੋਂ ਡਿਫਰੈਂਟ ਸਟੇਟਸ ਤੋਂ ਲੋਕ ਆਇਆ ਖੇਡਣ ਵਾਸਤੇ, ਖਿਲਾੜੀ ਜਿਹੜੇ ਅੱਜ ਆਇਆ ਤੇ ਬੇਸਿਕਲੀ ਆਹੀ ਕਹਿੰਦੇ ਕਮਿਊਨਿਟੀ ਡਿਵੈਲਪਮੈਂਟ। ਜਦੋਂ ਤੱਕ ਅਸੀਂ ਇਸ ਚੀਜ਼ਾਂ ਕਰਦੇ ਨਹੀਂ ਸਾਡੀ ਕਮਿਊਨਿਟੀ ਦੀ ਅਵੇਅਰਨੈਸ ਹੁੰਦੀ ਨਹੀਂ, ਅਤੇ ਇਹਦੇ ਨਾਲ ਵੀ ਜਿਵੇਂ ਸੰਜੀਵ ਕਹਿ ਰਹੇ ਸੀਗਾ ਬ੍ਰਿਜ ਬਣਦਾ ਦੂਸਰੇ ਕਮਿਊਨਿਟੀ ਦੇ ਨਾਲ, ਅਤੇ ਬੱਚਿਆਂ ਨੂੰ ਸਾਡੇ ਆਉਣ ਵਾਲੇ ਭਵਿੱਖ ਨੂੰ ਇਹ ਫਿਜ਼ੀਕਲ ਸਾਨੂੰ ਇਹ ਗੇਮਾਂ ਚਾਹੀਦੀਆਂ ਆ। ਨੈਸ਼ਨਲ ਲੈਵਲ 'ਤੇ ਖਿਡਾਰੀ ਜਿਹੜੇ ਆਪਣੇ ਹੋਰ ਕਮਿਊਨਿਟੀਆਂ ਦੇ ਵੀ ਖਿਡਾਰੀ ਪਹੁੰਚੇ ਆ, ਇਸ ਖਿਡਾਰੀਆਂ ਦੇ ਨਾਲ ਜਿਹੜੇ ਛੋਟੇ ਬੱਚੇ ਵੀ ਆ ਇੱਥੇ ਆ ਕੇ ਦੇਖਦੇ ਆ, ਉਹਨਾਂ ਨੂੰ ਵੀ ਹੌਸਲਾ ਮਿਲਦਾ ਗਾ, ਆਉਣ ਵਾਲੀ ਜਨਰੇਸ਼ਨ ਸਾਡੀ ਇਸ ਪਾਸੇ ਲੱਗੂਗੀ, ਆਪਣੇ ਪੜ੍ਹਾਈ ਦੇ ਨਾਲ ਨਾਲ ਉਹ ਸਪੋਰਟਸ ਵਾਲੇ ਪਾਸੇ ਵੀ ਧਿਆਨ ਦੇਣਗੇ। ਅਸੀਂ ਅਤੇ ਨਾਲ ਜਿੰਨੀਆਂ ਵੀ ਕਲੱਬਾਂ ਨਿਊਯਾਰਕ ਦੀਆਂ ਪੁਰਾਣੀਆਂ ਉਹਨਾਂ ਨਾਲ ਰਲ ਕੇ ਇਹ ਮੁੰਡਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ। ਸਪੋਰਟਰਾਂ ਸ਼ੇਰੇ ਪੰਜਾਬ ਕਲੱਬ ਮੁੰਡਿਓ, ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ। ਆਪਣਾ ਜਿਹੜਾ ਐਡਾ ਵੱਡਾ 2 ਸਾਲਾਂ ਤੋਂ ਲੋਕ ਘਰ ਬੈਠੇ ਕੋਵਿਡ ਕਰਕੇ, ਇਹ ਪਹਿਲਾ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ, ਐਂਡ ਇਸ ਟੂਰਨਾਮੈਂਟ ਨੂੰ ਬਹੁਤ ਹੰਗਾਰਾ ਮਿਲਿਆ ਲੋਕਾਂ ਤੋਂ। ਤੁਸੀਂ ਦੇਖ ਸਕਦੇ ਹੋ ਕਿ ਸਾਡੇ 4-5-6 ਨੈੱਟ ਲੱਗੇ ਹੋਏ ਆ, ਆਲਮੋਸਟ 200 ਪਲੇਅਰ ਸਾਡੇ ਇੱਥੇ ਖੇਡਣ ਆਇਆ। 200 ਪਲੇਅਰ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਜੀ ਹਾਂ ਦੋਸਤੋ, ਖੇਲਾਂ ਵੀ ਹੋ ਗਈਆਂ, ਪੋਲੀਟਿਕਸ ਦੀਆਂ ਗੱਲਾਂ ਵੀ ਹੋ ਗਈਆਂ, ਔਰ ਆਪਾਂ ਅੱਜ ਕੈਲੀਫੋਰਨੀਆ ਵੀ ਗਏ ਸੀਗੇ ਜਿੱਥੇ ਕਿਤਾਬਾਂ ਰਿਲੀਜ਼ ਹੋਈਆਂ ਹੈਗੀਆਂ, ਅਤੇ ਅਗਲੇ ਹਫ਼ਤੇ ਆਪਾਂ ਹੋਰ ਕਹਾਣੀਆਂ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਵਾਂਗੇ। ਤੁਹਾਡੇ ਕੋਈ ਸੱਦੇ ਸੁਨੇਹੇ ਹੋਣ, ਕੋਈ ਵੀ ਤੁਸੀਂ ਸਟੋਰੀ ਭੇਜਣਾ ਚਾਹੋ ਤਾਂ info@justbroadcasting.com ਜਾਂ deepak@justbroadcasting.com ਦੇ ਉੱਤੇ ਤੁਸੀਂ ਆਪਣੀ ਸਟੋਰੀ ਜਾਂ ਆਪਣਾ ਸੁਨੇਹਾ ਭੇਜ ਸਕਦੇ ਹੈਗੇ ਹਾਂ। ਸਾਨੂੰ ਕਾਲ ਵੀ ਕਰ ਸਕਦੇ ਹੈਗੇ ਹਾਂ ਸਾਡੇ ਸਟੂਡੀਓ ਨੰਬਰ ਦੇ ਉੱਤੇ। ਮਿਲਦੇ ਹਾਂ ਅਗਲੇ ਹਫ਼ਤੇ, ਦਿਓ ਦੀਪਕ ਧੀਮਾਨ ਨੂੰ ਇਜਾਜ਼ਤ, ਰੱਬ ਰਾਖਾ।